अस्सलाम वालेकुम रहमतुल्लाहि व बरकातुहू। जी दोस्तों, की हालचाल, उम्मीद करने सब दोस्त ठीक ठाक होंगे। अल्लाह ताला सब ने अपने हिफ्ज़ महफ़ूज़ रखे। गोल्डन ਨਾਲ ਵੀ ਪਿਆਂਦੇ ਸੋ ਇਹਨਾਂ ਦੋਨਾਂ। ਹਾਂ ਜੀ, ਉਹ ਗੋਲਡਨ ਦੀ ਸਨੈਰੀ ਭੁੱਲਿਆਂ ਵਾਲਾ ਜਿਹੜਾ ਆ ਹੈ ਲੈ, ਉਹ ਬਹੁਤ ਸ਼ਾਨਦਾਰ ਬਣ ਗਈ। ਬਹੁਤ ਵਧੀਆ ਕਬੂਤਰੀ ਹੈ। ਮੈਂ ਕਬੂਤਰ ਇਹਨਾਂ ਲਾ ਲਾ, ਇਹ ਬੜਾ ਖਰਾ ਕਬੂਤਰ ਹੈ। ਬੱਚੇ ਪਾਲ ਲੈ, ਮੈਂ ਪਾਲ ਲੈਂਦੇ ਉਸ ਇੱਕ ਬੱਚਾ ਵਾ ਵਾ ਇੰਟਰਡ ਹੋ ਗਿਆ। ਕੈਸਾ ਜ਼ੈਨਤਰੀਨ ਕਬੂਤਰ ਹੈ। ਅਸਲ ਜਿਹਨਾਂ ਇਸ ਕਬੂਤਰ ਦੀ ਇੱਕ ਬੜੀ ਜ਼ਬਰਦਸਤ ਚੀਜ਼ ਹੈ, ਇਹਦੀ ਚੁੰਝ ਦੀ ਤਰਫ ਨਾ ਥੋੜ੍ਹਾ ਅੱਖ ਅੰਦਰ ਹੈ, ਇੱਥੋਂ ਉੱਭਰੀ ਹੈ ਬਾਹਰ, ਜਦੋਂ ਸ਼ਾਇਦ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੋਵੇ, ਇਹ ਪਿੱਛੋਂ ਤੋਂ ਉੱਭਰੀ ਹੈ। ਜਿੰਨੇ ਕਬੂਤਰ ਮੈਂ ਚੀਜ਼ ਨੋਟ ਕੀਤੀ ਹੈ ਜਿਹੜੇ ਗਰਮੀ 'ਚ ਅੱਛੇ ਉੱਡਦੇ ਨੇ ਨਾ, ਸਾਡੇ ਕੋਲ ਉੱਡੇ ਨੇ, ਉਹਨਾਂ ਦੀ ਅੱਖ ਦੇ ਵਿੱਚ ਇਹੋ ਚੀਜ਼ ਆਉਂਦੀ ਹੈ ਕਿ ਅੱਖ ਦੇ ਚੁੰਝ ਦੀ ਤਰਫੋਂ ਥੋੜ੍ਹੇ ਜਿਹੇ ਅੰਦਰ ਅਤੇ ਪਿੱਛੋਂ ਡੇਲਾ ਬਾਹਰ ਨਿਕਲਿਆ ਹੋਵੇ। ਇਹ ਕਬੂਤਰ ਬਹੁਤ ਘੱਟ ਜ਼ਾਇਆ ਹੁੰਦਾ, ਜਿੰਨੀ ਮਰਜ਼ੀ ਗਰਮੀ ਪਵੇ ਘਰ ਹੀ ਆਉਂਦੇ ਨੇ। ਹਾਂਜੀ, ਔਰ ਕਬੂਤਰ ਵੀ ਬੜਾ ਚੋਟੀ ਦਾ, ਸਟਾਪ ਦਾ ਕਬੂਤਰ ਹੈ ਤੁਹਾਡਾ, ਬੜਾ ਚੰਗਾ ਲਾ ਲਓ, ਜੋੜਾ ਬਿਹਤਰੀਨ ਜੋੜਾ ਬਣ ਜਾਣਾ। ਇਹਦੇ ਨਿਸ਼ਾਨੀ ਦਾ ਬਲਾਈ ਦੋ ਲਾਈਨ ਠੀਕ ਹੈ। ਇਹ ਬੋਲ ਮਾਰ ਵੀ ਇੱਥੋਂ ਹੀ ਲਿਆਂਦੀ ਬੱਚਾ ਕਿਸੇ ਕੋਲੋਂ ਕੇ ਇਹ ਨਾ ਇੱਕ ਪਿੰਡ ਹੁੰਦਾ ਉਹਦੇ ਕੋਲ ਬੱਚਾ ਬੜਾ ਉੱਡੇ ਆ ਤੇ ਉਹਨੇ ਛੱਡੇ ਸਨ, ਤੂੰ ਨੇ ਮੈਨੂੰ ਦੇਖ ਲਈ ਬੜੀ ਖਰੀ ਮਾਰ ਦੀ। ਪੰਜ ਨੰਬਰ ਲਿਖਿਆ ਬੱਚੇ ਵੀ ਇਨਸ਼ਾਅੱਲਾ ਗਰਮੀ ਸ਼ਾਮ ਹੀ ਡਾਏਗੀ ਐਸੀ ਕਬੂਤਰੀ ਹੈ। ਔਰ ਬਣਾਉਣਾ ਦੀ ਵੀ ਇਹਦੇ ਬੱਚੇ ਰੱਖ ਵੀ ਲੈਣਾ ਕੁਛ ਨਾ, ਜੋੜੇ ਵਾਸਤੇ ਵੀ ਤੁਹਾਡੇ ਕੋਲ ਕੰਮ ਆਉਣਗੇ। ਹੁਣ ਮਕਸਦ ਹੈਗਾ ਕਿ ਮਾਦੀ ਜਿੱਡੀ ਅੱਛੀ ਹੈ ਨਾ, ਰੋਡਾ ਹੀ ਮਾਠਾ ਲੱਗਾ ਨਾਲ, ਉਹ ਫਿਰ ਇਸ ਤਰ੍ਹਾਂ ਖਰਾਬੀ ਹੋਈ ਨਹੀਂ, ਬੰਦਾ ਕਹਿੰਦਾ ਯਾਰ ਜੋੜਾ ਖਰਾਬ ਹੈ ਜਾਂ ਕੀ ਨੁਕਸਾ ਆ ਗਿਆ। ਸਾਹ ਜੀ ਤੁਹਾਨੂੰ ਚੇਂਜ ਤਰੀ ਦੇ ਕਰਾ ਰਹੇ ਨੇ ਉਹ ਕਹਿੰਦੇ ਨਹੀਂ, ਉਹ ਇਨਸ਼ਾਅੱਲਾ ਅੱਲਾ ਖੈਰ ਕਰੇਗਾ, ਬਿਹਤਰੀ ਹੋਈ ਜਾਏਗੀ। ਬੜਾ ਸ਼ਾਨਦਾਰ ਕਬੂਤਰ, ਸੁਪਰ ਕਬੂਤਰ ਹੈਗਾ ਜੀ। ਇਹਦਾ ਲਿਆ ਗਿਆ ਬੱਚਾ ਬੱਚਾ? ਹਾਂਜੀ ਸਾਹ ਜੀ, ਇਹਦੇ ਦੋ ਪੱਠੀਆਂ ਨੇ, ਤਿੰਨ ਪੱਠੀਆਂ ਨੇ ਇਹਦੀਆਂ। ਬੜਾ ਨਿਆ ਕਬੂਤਰ ਹੈ, ਹੈ ਤਾਂ ਜੀ ਨਾ ਲਾਲ ਅੱਖਾਂ ਵਾਲਿਆਂ ਦਾ ਵੀ ਕਰਾਸ ਹੈ, ਸਿਆਲਕੋਟੀ ਅਤੇ ਕਸੂਰੀ ਕਰਾਸ ਦੇ ਵਿੱਚ ਹੈ ਕਬੂਤਰ, ਲੇਕਿਨ ਬਹੁਤ ਨਿਆ ਕਬੂਤਰ ਹੈ। ਠੀਕ ਹੈਗੀ ਮਾਦੀ, ਡਾਂਡੂ ਨਾਲ ਠੀਕ ਹੈ। ਅੰਡੇ ਫਿਰ ਅਸੀਂ ਲਾਈਏ ਕਿ ਪੱਕੀ ਜੋੜੇ ਪਾ ਲਈਏ? ਪੱਕੇ ਲਾਈਏ, ਚਲੋ ਲੱਗੀ ਰਹਿਣਗੇ। ਜੋੜਦੀ ਜ਼ਿਆਦਾ ਤਾਂ ਰਹਿ ਜਾਂਦੇ ਨਹੀਂ, ਨਹੀਂ ਅੱਛੀ ਮਾਦੀ, ਮਾਦੀ ਤਾਂ ਬਹੁਤ ਵਧੀਆ, ਮਾਦੀ ਮਾੜੀ ਨਹੀਂ ਹੈਗੀ। ਪਰ ਅਸੀਂ ਪੱਕਾ ਕਬੂਤਰ ਜੋੜੇ ਪਾਉਣ ਦੇ ਹੱਕ 'ਚ ਨਹੀਂ ਹੁੰਦੇ, ਕਹਿੰਦੇ ਕਿ ਯਾਰ ਜੋੜਦਾ ਉੜਦਾ ਹੀ ਰਹੇ, ਉੜਦੇ ਦਾ ਨਾਂ ਹੀ ਹੈ। ਅਸਲ ਸਵਾਲ ਜੀ, ਮਾਦੀਆਂ ਲੱਭਦੀਆਂ ਜ਼ਰਾ ਘੱਟ ਨੇ, ਆਏ ਤਾਂ ਹੈ ਮਾਦੀਆਂ ਤੁਹਾਡੇ ਕੋਲ ਵੈਸੇ ਵੀ ਜ਼ਰਾ ਘੱਟ ਆਈਆਂ ਅੱਛੀਆਂ, ਜੋ ਹੈ ਹੈ ਜੀ ਹੋਰ। ਹਾਂਜੀ ਹਾਂਜੀ, ਪੂਰੇ ਭਿੱਜ ਗਏ ਬਾਰਿਸ਼ ਹਾਂਜੀ, ਲਾ ਲਿਓ ਸੁਣਾਓ ਠੀਕ ਜੀ? ਮੌਸਮ ਬੜਾ ਜ਼ਬਰਦਸਤ, ਇੰਜੋਏ ਵਾਲਾ ਮੌਸਮ, ਮਜ਼ਾ ਆ ਰਿਹਾ, ਸ਼ੁਕਰ ਹੈ ਬਾਰਿਸ਼ ਹਟ ਗਈ। ਹਾਂਜੀ ਲਾ ਲਿਓ, ਮਜ਼ੀਦ ਹੋਰ ਤੁਸੀਂ ਕੰਮ ਵੀ ਲੈ ਸਕਦੇ ਹੋ ਅੱਗੋ, ਹੋਰ ਵਧਾ ਬਣਾ ਨਾ ਸੇ ਨਾ, ਹੈਗੀ ਮਜ਼ਬੂਤ ਉੜਨ ਵਾਲੀ। ਅਸਲ ਚ ਇਹ ਹੁਣ ਪਤਾ ਨੀ ਤੁਸੀਂ ਕਿੰਨੀ ਉਡਾਈ ਹੈ, ਮੇਰੇ ਨਜ਼ਦੀਕ ਬਾਹਰ ਕੋਈ ਕਦੇ ਉੜਨਾ ਚਾਹੀਦਾ ਆਪ, ਛੇੜੀਆਂ ਛੂੜੀਆਂ ਜ਼ਰਾ ਜ਼ਿਆਦਾ। ਪਿਛਲੇ ਜੇਠ ਸਵਾਜ ਜੀ 2:30 ਵਜੇ ਤੱਕ ਬੰਜੀ ਰਹੀ। ਹਾਂਜੀ, ਕੈਸ ਕੀ ਜੋੜੇ ਪਾ ਲਈ ਸੀ ਜੀ? ਇਹ ਨਾ ਇਹ ਕਬੂਤਰ ਨਾ ਲਾ ਕੇ ਮੈਂ ਅੰਡੇ ਦੇ ਫੇਰੇ ਹਾਂ, ਇਹਨਾਂ ਦਾ ਇੱਕ ਮੁੱਠਾ ਬਣਿਆ, ਮੈਨੂੰ ਲੱਗਿਆ ਵਾਹਵਾ ਬਣਿਆ ਤੇ ਮੈਂ ਅੱਗੋਂ ਫੇਰ ਇਹ ਜੋੜਾ ਵਾਪਸ ਲਾਇਆ। ਸਾਹ ਜੀ ਇੱਧਰ
ਅੱਲਾ ਦੇ ਹੁਕਮ ਨਾਲ ਜਿਹੜਾ ਜੋੜਾ ਲੱਗੇ ਹੋਇਆ ਨਾ ਤੁਸੀਂ ਡੇਢ ਦੋ ਵੇ ਕਹਿੰਦੇ ਦੋ ਤਿੰਨ ਵੇ ਵੀ ਪਏਗਾ ਬਹਿ ਕੇ ਭੈੜੇ ਨਹੀਂ ਪੈਣਗੇ ਸਹੀ ਹੋ ਗਿਆ ਸਮਝ ਗਏ ਕਿ ਨਹੀਂ ਇਹ 19-20 ਕਬੂਤਰਾਂ ਚ ਇਹ ਨੁਕਸਾਨ ਦਾ ਕਿ ਜੇਕਰ ਦੋ ਤਿੰਨ ਵੇ ਪੈਂਦਾ ਨਾ ਉਹਨਾਂ 2 ਘੰਟੇ ਚਾਹੀਦੇ ਨੇ ਸਿੱਧੇ ਹੋਣ ਲਈ ਸਹੀ ਜਦੋਂ ਜੋੜਾ ਅੱਛਾ ਲੱਗਾ ਹੋਵੇ ਨਾ ਅੱਛੇ ਨਾਲ ਮਾਦੀ ਵੀ ਅੱਛੀ ਲੱਗੀ ਹੋਵੇ ਫਿਰ ਇਹ ਜ਼ਰੂਰਤ ਨਹੀਂ ਹੁੰਦੀ ਫਿਰ ਆਪ ਹੀ ਕਬੂਤਰ ਫਿੱਟ ਹੋ ਜਾਂਦਾ ਨਰ ਵੀ ਅੱਛਾ ਹਾਂ ਟੈਡੀ ਕਬੂਤਰ ਵਧੀਆ ਕਬੂਤਰ ਹੈਗਾ ਅੱਛਾ ਵਧੀਆ ਲੱਗਾ ਜੋੜਾ ਨਹੀਂ ਨਹੀਂ ਵਧੀਆ ਕਬੂਤਰ ਹੈ ਇਹ ਪੱਠੀ ਨਾਲ ਲਾਇਆ ਉਹਦਾ ਹਾਂ ਨਰ ਬੜਾ ਸ਼ਾਨਦਾਰ ਹੈ ਇਹ ਉਸੇ ਲਾਲ ਜੋੜੇ ਦੀ ਧੀ ਸੀ ਹਾਂ ਹਾਂਜੀ ਇੱਕ ਨੰਬਰ ਕੜੀ ਪਈ ਨਾਲ ਫਾਰ ਕੱਢ ਲੋ ਨਹੀਂ ਇਹ ਲੱਗਦਾ ਬਸ ਠੀਕ ਹੈ ਇਹ ਜੋੜੇ ਦਾ ਹਾਂਜੀ ਇਹ ਜੋੜੇ ਦਾ ਉਹ ਮੈਂ ਐਡਾ ਮਜ਼ੇਦਾਰ ਨਹੀਂ ਉਹਦੇ ਨਾਲ ਠੀਕ ਹੈ ਲੇਕਿਨ ਬਹੁਤ ਸੁਪਰ ਨਹੀਂ ਹੈਗਾ ਵੀ ਮਜ਼ਬੂਤ ਬੜਾ बच्चे निकले दरमियाना जोड़ा बहुत वधिया दोवे नहीं हैगे इह ते मैनूं विछू ब्रीड लग रही है साल अल्लाह वालम केड़ी ब्रीड है विछू है पता नहीं केड़ी नहीं जिहड़ी विछू तुसीं कहंदे हो ना नहीं इहदी डाग कोई ट्राई कीता है साजी मेरे को लुटी है अहमद जी हाँ जी आओ बेहतर है नाल ना वा इहदा नर चेंज कर लो इहनूं कोई इधरों नर ला लो ਨਾਲ ਤੁਹਾਡੇ ਕੋਲ ਕਾਫੀ ਉਭਰ ਆ ਲਿਆ ਨਹੀਂ ਏਡਾ ਅੱਛਾ ਕੰਪਿਊਟਰ ਜੀ ਦਾ ਪਰਤੀ ਦੀ ਵੀ ਬੜੀ ਅੱਛੀ ਤੀਲੀ ਤੁਲੀ ਵੀ ਬੜੀ ਵਧੀਆ ਬਗਲ ਵੀ ਅੱਛੀ ਹੈ ਜੀ दोबारा जोड़ा ला दो पट्टी बड़ी चंगी निकली अच्छा भाई जोड़ा लियाओ कोई अंदरों है नहीं अंदर जोड़े मुक गए ने एडा नहीं वधिया निकलिया ਇਹਨੂੰ ਡਾਲੋ ਇਹਨੂੰ ਡਾਲੋ ਆ ਬਹੁਤ ਵਧੀਆ ਨਹੀਂ ਨਿਕਲਿਆ ਅੰਦਰੋਂ ਜੋੜਾ ਮੁੱਕ ਗਿਆ ਹੋਰ ਤੁਸੀਂ ਨਾ ਦੇਖੋ ਪਤਾ ਕੀ ਚੀਜ਼ ਹੈ ਠੰਡੇ ਜੋੜਨ ਦਾ ਹੋਰ ਚੀਜ਼ ਹੈ ਇਹ ਗਰਮੀ ਜੋੜਨ ਵਾਲਾ ਨਹੀਂ ਹੈਗਾ ਤੁਸੀਂ ਡਾਓਗੇ ਤਾਂ ਤੁਹਾਨੂੰ ਪਤਾ ਚੱਲੇਗਾ ਉਹ ਬੂਟਾ ਜਿਹੜਾ ਉਹ ਗੋਲਡਨ ਜਿਹਨਾਂ ਨੂੰ ਪਤਾ ਵੇਖੋਗੇ ਇਹ ਬੇਈਮਾਨ ਕਲਰ ਹੈ ਨਿਕਲੇ ਬੋਲੋ ਵਾ ਵੀ ਪੁਆਇੰਟ ਜੇ ਨਿਕਲ ਕੇ ਵਾਪਸ ਹੁੰਦੀ ਹੈ ਉਹ ਇੰਜ ਦੀ ਵੀ ਆ ਬੇਈਮਾਨ ਕਲਰ ਹੈ ਜੇ ਤੇ ਲੱਕ ਜੋੜਦੇ ਨੇ ਤਾਂ ਖੀਰ ਉੜਦੇ ਨੇ ਤੇ ਜ਼ਿਆਦਾ ਫੋਤ ਹੁੰਦੇ ਦੇਣ ਹੁੰਦੇ ਨੇ ਇਹਨਾਂ ਪਿਓਲਰ ਜੀ ਫਾਲਟ ਹੈ ਇਹ ਉੱਡੇ ਨੇ ਤੁਹਾਡੇ ਬੱਚੇ ਦੋ ਦੋ ਟਾਈ ਟੇ ਕਿੰਨੇ ਬਸ ਸਹੀ ਹੈ ਇਹਨਾਂ ਨੂੰ ਫੜਕਾਓ ਉਹ ਇਹ ਘਰ ਦਾ ਮੱਠਾ ਉੱਡ ਉੱਡ ਕੇ ਵੀ ਠੀਕ ਹੋ ਗਿਆ ਇਹਦਾ ਭਰਾ ਹੈ ਹਾਂਜੀ ਇਹ ਉਹ ਜੀਰੇ ਦਾ ਭਰਾ ਹੈ ਜਿਹੜਾ ਜੀ ਇਹ ਅੱਛਾ ਨਿਕਲਿਆ ਇਹ ਮਾਰ ਇਹ ਉੱਡੇਗਾ ਜੀ ਉਹ ਇੱਧਰ ਕਰੀ ਜਾਂਦਾ ਹੈ ਇਹ ਬਹੁਤ ਵਧੀਆ ਜੀਰੇ ਦਾ ਅੱਛਾ बहुत सुपर पुठी बड़ी शानदार कमजोर पई है बड़ी खरी पुठी इंडिया से आई है ਬਹੁਤ ਸੁਪਰ ਹੈ ਦਮ ਦਮ ਵੀ ਬੜੀ ਸ਼ਾਨਦਾਰ ਹੈ ਦੇਖੋ ਨਾ ਬੜੀ ਸ਼ਾਨਦਾਰ ਬੱਠੀ ਜੀ ਇਹਨਾਂ ਕਿਹੜਾ ਨਰ ਲਾਇਆ ਜੀ ਸਾਹ ਜੀ ਨਿਸ਼ਾਨੀਆਂ ਲਾਓ ਯਾਰ ਉਹ ਲਾਓ ਇਹਨੂੰ ਛੱਡ ਦੇ ਇਹਨੂੰ ਘੁੱਟ ਕੇ ਨਾ ਫੜੀ ਪਿੱਛੋਂ ਮੈਂ ਵੀ ਤੁਹਾਨੂੰ ਬੁਲਾ ਰਿਹਾ ਸੀ ਇਹ ਵੀ ਠੀਕ ਹੈ ਉਹ ਮੈਂ ਦੇਖਿਆ ਨਾ ਲਾਇਆ ਚਲਾ ਦੇ ਸੰਦਾਂ ਇਹ ਸਾਲ ਜੋੜਾ ਠੀਕ ਰਹੇਗਾ ਠੀਕ ਹੈਗਾ ਜੋੜਾ
ਮਾਦੀ ਜ਼ਿਆਦਾ ਸੁਪਰ ਨਰ ਨੂੰ, ਲੇਕਿਨ ਨਰ ਵੀ ਠੀਕ ਹੈ, ਮਾੜਾ ਨਹੀਂ ਹੈਗਾ, ਇਹਦਾ ਖੂਬਸੂਰਤ ਵੀ ਹੈ, ਇਹਦੇ ਸੇਠ ਵਾਲਿਆਂ ਦਾ ਕੋਈ ਟੱਚ ਲੱਗਦਾ ਪਿੱਛੇ ਨਾ। ਵਧੀਆ ਕਬੂਤਰ, ਖੂਬਸੂਰਤੀ ਦਾ ਵੀ ਪਲੱਸ ਪੁਆਇੰਟ ਹੁੰਦਾ ਨਾ। ਉਹ ਵੱਡੇ ਕਬੂਤਰ ਦੇ ਨਾਲ ਜਿਹੜੇ ਕਹਿੰਦੇ ਮਾਦੀ ਤੋੜਨੀ ਹੈ, ਡੈਡੀ ਮਾਦੀ ਲੱਗ ਗਿਆ, ਜੌਂਹਾਂ ਦਾ ਪੁੱਤਰ ਵੀ ਵੱਡਾ ਬਣਾ ਲੱਗ ਗਿਆ, ਉਹ ਥੱਲੇ ਬੈਠਾ ਹੋਇਆ ਕਬੂਤਰ। ਇੱਕ ਤਾਂ ਦੇਖ ਲਈ ਫਿਰ ਜੋੜੇ ਬਾਅਦ 'ਚੋਂ ਬੰਦਾ ਥੋੜ੍ਹੇ ਲੱਕੀ ਲੱਕੀ ਹੋਣਗੇ। ਇਹ ਬੜੀ ਵਧੀਆ ਮੋਤੀ ਹੈ, ਪੁਲੀ ਕਮਜ਼ੋਰ ਹੋਈ ਹੈ, ਬੜੀ ਸ਼ਾਨਦਾਰ ਕਬੂਤਰੀ ਹੈ। ਇਹ ਕਿੱਥੋਂ ਆਈ ਜੀ ਕਬੂਤਰੀ? ਬੜੀ ਅਕਲਮੰਦ ਮਾਦੀ ਜੀ, ਔਰ ਬੜੀ ਖਰੀ ਮਾਦੀ। ਹੁਣ ਸਾਰੀ ਇਹਦੀ ਰੱਖ ਥੋੜ੍ਹੀ ਜਿਹੀ ਆਵਾਜ਼ ਹੈਗਾ, ਦੇਖਣਾ ਆਮ ਕਬੂਤਰਾਂ ਜਿਵੇਂ ਬਾਹਰ ਨਿਕਲੀ ਹੁੰਦੀ ਆਖੋ ਦੀ ਨਾ ਉਭਰੀ। ਹਾਂਜੀ, ਬੜੀ ਜ਼ਹੀਨ ਤਰੀਨ ਮਾਦੀ ਹੈ। ਬੜੀ ਸ਼ਾਨਦਾਰ ਕਬੂਤਰੀ, ਮੁਲਾਇਮ ਵੀ ਬੜੀ, ਪਲੀ ਥੋੜ੍ਹੀ ਕਮਜ਼ੋਰ ਹੋਈ ਬਸ, ਹੱਡੀ ਨਾ ਟੇੜੀ ਉਹ ਕਾਬਕ ਦੀ ਹੋ ਜਾਂਦੀ ਹੈ। ਆਪਣੀ ਸਾਈਡ ਤੇ ਉਹ ਪੱਠਾ ਉਹ ਰੋਕਿਆ ਜੋੜਿਆ ਵਾਸਤੇ। ਇਹਨੂੰ ਨਾ ਉਡਾਲ ਵੋ ਬਿਹਤਰ ਹੈ, ਦੇਖੋ ਨਾ ਦੁਮ ਦਾ ਵੀ ਬਹੁਤ ਭਾਰਾ ਹੈ। ਅੱਛਾ, ਤੇ ਖਾਸ ਕਰਕੇ ਦੁਮ ਦਾ ਵੇਖਿਆ ਕਰੋ ਬਹੁਤ।